Okay, students. So this is for civil engineering third semester. The subject ਹੈ ਜੀ ਤੁਹਾਡਾ fluid mechanics and ਜਿਹੜਾ topic of discussion ਆ that is the numericals which are based on your losses in pipes. ਆਪਾਂ losses in pipes ਪੜ੍ਹ ਰਹੇ ਸੀਗੇ ਕਿ ਪਾਈਪ ਦੇ ਵਿੱਚ ਤੁਹਾਡੇ ਦੋ ਟਾਈਪ ਦੇ losses ਹੁੰਦੇ ਨੇ। ਪਹਿਲਾ loss ਹੁੰਦਾ ਤੁਹਾਡਾ ਮੇਜਰ loss ਐਂਡ ਉਹਦਾ ਜਿਹੜਾ ਮੇਨ ਕਾਰਨ ਆ that is the friction। ਫ੍ਰਿਕਸ਼ਨ ਹੀ ਇੱਕ ਤੁਹਾਡਾ ਪ੍ਰਾਇਮਰੀ ਰੀਜ਼ਨ ਆ ਕਿ ਜਿਹਦੇ ਕਰਕੇ ਤੁਹਾਡੇ ਜਿਹੜੇ ਹੈਡ ਲਾਸ ਆ ਜਾਂ ਫਿਰ ਆਪਾਂ ਜਿਹਨੂੰ એનર્ਜੀ ਲਾਸ ਕਹਿ ਦਿੰਦੇ ਆ ਉਹ ਹੁੰਦਾ। ਹੁਣ એનર્ਜੀ ਲਾਸ ਬੜੀ ਸਿੰਪਲ ਗੱਲ ਆ ਬੱਚਿਓ, ਉਹ ਵਾਲੀ એનર્ਜੀ ਜਿਹੜੀ ਕਿਸੇ ਵੀ ਕੰਮ ਵਿੱਚ ਨਹੀਂ ਆਈ, ਜਿਹੜੀ ਇੱਕਦਮ ਵੇਸਟ ਗਈ। ਸੋ ਉਹ ਕਿਉਂ ਗਈ? ਕਿਉਂਕਿ ਸਾਨੂੰ ਫ੍ਰਿਕਸ਼ਨ ਨੂੰ ਓਵਰਕਮ ਕਰਨਾ ਪਿਆ। ਉਹ ਜਿਹਦੇ ਵਿੱਚ એનર્ਜੀ ਵੇਸਟ ਹੋਈ that is known as the major loss। ਐਂਡ ਫ੍ਰਿਕਸ਼ਨ ਨੂੰ ਓਵਰਕਮ ਕਰਨ ਲਈ ਸਾਨੂੰ ਜਿਹੜੀ એનર્ਜੀ ਵੇਸਟ ਕਰਨੀ ਪਈ ਜਾਂ ਫਿਰ ਜਿੰਨੀ ਸਾਡੀ એનર્ਜੀ ਵੇਸਟ ਹੋਈ ਇਨ ਓਵਰਕਮਿੰਗ ਫ੍ਰਿਕਸ਼ਨ, ਉਹ ਅਸੀਂ ਫਾਈਂਡ ਆਊਟ ਕਰਦੇ ਹਾਂ ਵਿਦ ਦੀ ਹੈਲਪ ਆਫ ਦੀ ਡਾਰਚੀ-ਵਿਸਬੈਕ ਫਾਰਮੂਲਾ। ਐਂਡ ਡਾਰਚੀ-ਵਿਸਬੈਕ ਫਾਰਮੂਲਾ ਕੀ ਆ? ਉਹ ਇਹ ਕਹਿੰਦਾ ਕਿ ਹੈਡ ਲਾਸ ਡਿਊ ਟੂ ਫ੍ਰਿਕਸ਼ਨ that is the HF, that is equal to 4 into F। F is the friction coefficient, right? ਕੋਈ ਵੀ ਤੁਹਾਡੀ ਪਾਈਪ ਆ, ਉਹ ਚਾਹੇ ਕਾਪਰ ਦੀ ਆ ਜਾਂ ਉਹ ਸਟੀਲ ਦੀ ਆ ਜਾਂ ਉਹ ਸਟੇਨਲੈਸ ਸਟੀਲ ਦੀ ਆ ਜਾਂ ਉਹ MS ਦੀ ਆ ਜਾਂ ਫਿਰ ਉਹ ਐਲੂਮੀਨੀਅਮ ਦੀ ਆ ਜਾਂ ਕਿਸੇ ਵੀ ਮਟੀਰੀਅਲ ਦੀ ਆ, ਉਹ ਕਾਪਰ ਦੀ ਆ, ਕਿਸੇ ਵੀ ਮਟੀਰੀਅਲ ਦੀ ਆ। what happen is ਕਿ ਜੇ ਉਹ ਸੋਲਿਡ ਸਰਫੇਸ ਆ ਐਂਡ ਜੇ ਤੁਹਾਡੇ ਫਲੂਇਡ ਦੇ ਵਿੱਚ ਵਿਸਕੋਸਿਟੀ ਹੈਗੀ ਆ, ਸੋ ਇਟ ਇਜ਼ ਵੈਰੀ ਨੈਚੁਰਲ ਕਿ ਉਹਦੇ ਵਿੱਚ ਫ੍ਰਿਕਸ਼ਨ ਹੋਊਗੀ। ਸੋ ਉਹ ਜਿਹੜੀ ਫ੍ਰਿਕਸ਼ਨ ਆ ਉਹ ਇਟ ਆਲਵੇਜ਼ ਰਿਜ਼ਲਟਸ ਇਨ ਦੀ ਲਾਸ ਆਫ ਦੀ ਹੈਡ, ਰਾਈਟ। ਐਂਡ ਜਿਹਦੇ ਕਰਕੇ ਕੀ ਹੁੰਦਾ ਕਿ ਸਾਡੀ ਜਿਹੜੀ એનર્ਜੀ ਆ ਉਹ ਲਾਸ ਹੋ ਜਾਂਦੀ ਆ ਉਹ। ਐਂਡ ਜਿਹੜਾ ਫਾਰਮੂਲਾ ਅਸੀਂ ਯੂਜ਼ ਕਰਦੇ ਆ ਟੂ ਫਾਈਂਡ ਆਊਟ ਦੀ ਲਾਸਸ ਡਿਊ ਟੂ ਫ੍ਰਿਕਸ਼ਨ, ਐਂਡ ਉਹਨੂੰ ਅਸੀਂ ਕਹਿੰਦੇ ਆ ਡਾਰਚੀ-ਵਿਸਬੈਕ ਫਾਰਮੂਲਾ। and that is equal to 4 into F into L into V square 2G into D divided by 2G into D। ਜਿੱਥੇ ਤੁਹਾਡਾ 4 constant ਆ, F ਤੁਹਾਡਾ friction constant ਆ, and L is the length of the pipe। ਜਿਹੜੀ ਤੁਹਾਡੀ ਪਾਈਪ ਦੀ ਲੈਂਥ ਹੋਊਗੀ, ਕਿਉਂਕਿ ਉਹ ਉਹਦੇ ਤੇ ਬਹੁਤ ਡਿਪੈਂਡ ਕਰਦਾ। ਜਿਹੜੀ ਤੁਹਾਡੀ ਫ੍ਰਿਕਸ਼ਨ ਆ ਉਹ ਡਿਪੈਂਡ ਕਰਦੀ ਹੈ ਲੈਂਥ ਤੇ, ਡਾਇਆਮੀਟਰ ਤੇ ਵੈਲੋਸਿਟੀ ਤੇ। ਪ੍ਰੈਸ਼ਰ ਤੇ ਡਿਪੈਂਡ ਨਹੀਂ ਕਰਦੀ ਉਹ, ਕਿਉਂਕਿ ਪ੍ਰੈਸ਼ਰ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਉਹਦੇ ਨਾਲ, એનર્ਜੀ ਦੇ ਨਾਲ। ਸੋ ਦੈਟ ਇਜ਼ ਦੀ ਰੀਜ਼ਨ ਕਿ ਆਪਾਂ ਪ੍ਰੈਸ਼ਰ ਨੂੰ ਇੱਕ ਪਾਸੇ ਰੱਖਦੇ ਆ। ਐਂਡ ਫਾਰਮੂਲਾ ਜਿਹੜਾ ਸੀਗਾ that is your 4FLV square divided by 2G into D, where friction F is the friction constant, L is your length, V ਤੁਹਾਡੀ velocity ਹੈ। ਐਂਡ ਆਪਾਂ ਹਮੇਸ਼ਾ V ਸਕੇਅਰ ਯੂਜ਼ ਕਰਦੇ ਆ, V to power N ਜਿਹਨੂੰ ਕਹਿ ਦਿੰਦੇ ਆ, ਤੇ N ਜਿਹੜਾ ਤੁਹਾਡਾ 1.5 to 2 ਦੇ ਵਿੱਚ ਵੈਰੀ ਕਰਦਾ। ਐਂਡ ਬਿਕੋਜ਼ ਕਿਉਂਕਿ ਅਸੀਂ ਡਾਰਚੀ ਇਕੁਏਸ਼ਨ ਦੇ ਵਿੱਚ ਅਸੀਂ V ਸਕੇਅਰ ਯੂਜ਼ ਕਰਦੇ ਆ, ਸਕੇਅਰ ਆਫ ਦੀ ਵੈਲੋਸਿਟੀ। ਅਸੀਂ ਸਕੇਅਰ ਆਫ ਦੀ ਵੈਲੋਸਿਟੀ ਯੂਜ਼ ਕਰਦੇ ਆ, ਅਸੀਂ V raised to power 1.5 ਨਹੀਂ ਯੂਜ਼ ਕਰਦੇ। ਐਂਡ ਡਿਵਾਈਡਡ ਬਾਈ 2G into D। ਤੁਹਾਨੂੰ ਪਤਾ ਬੱਚਿਓ ਕਿ G ਦੀ ਵੈਲਿਊ ਜਿਹੜੀ ਆ ਫਿਕਸ ਹੁੰਦੀ ਆ, that is equal to 9.81 Newton per meter, Newton per second, sorry, that is equal to meter per second square, sorry, that is 9.81 meter per second square। ਕਿਉਂਕਿ ਐਕਸਲਰੇਸ਼ਨ ਆ, ਜੇ ਵੈਲੋਸਿਟੀ ਹੁੰਦੀ ਫਿਰ ਅਸੀਂ ਮੀਟਰ ਪਰ ਸੈਕਿੰਡ ਕਰਨਾ ਸੀਗਾ, ਕਿਉਂਕਿ ਐਕਸਲਰੇਸ਼ਨ ਆ, that is why ਆਪਾਂ ਨੂੰ ਕਰਾਂਗੇ meter divided by second square। So pardon me, I was not in the right frame of mind, so anyhow, right। and ਜਿਹੜੀ ਸਾਡੀ D ਆ, D is the diameter। so length ਹੋ ਗਿਆ, diameter ਹੋ ਗਿਆ ਤੇ friction coefficient ਹੋ ਗਿਆ। ਇਹ ਬੱਚਿਓ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ ਟੂ ਫਾਈਂਡ ਆਊਟ ਦੀ ਲਾਸਸ ਡਿਊ ਟੂ ਫ੍ਰਿਕਸ਼ਨ। ਹੁਣ ਜਿਹੜਾ ਤੁਹਾਡਾ ਫ੍ਰਿਕਸ਼ਨ ਕੋਐਫੀਸ਼ੀਐਂਟ ਆ, ਜਿਹਨੂੰ ਅਸੀਂ F ਕਹਿ ਦਿੰਦੇ ਆ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ,
ਜਿਹੜਾ ਤੁਹਾਡਾ ਫ੍ਰਿਕਸ਼ਨ ਕੋਐਫੀਸ਼ੀਐਂਟ ਆ ਜਿਹੜਾ F = 0.01 ਇੱਥੇ ਤੁਹਾਨੂੰ ਵੈਲਿਊ ਗਿਵਨ ਆ। ਜੇ ਤੁਹਾਨੂੰ ਵੈਲਿਊ ਨਾ ਗਿਵਨ ਹੋਵੇ ਤੇ ਫੇਰ ਪ੍ਰੋਬਲਮ ਆਉਂਦੀ ਹੈ ਅਸਲੀ। ਹੁਣ ਪ੍ਰੋਬਲਮ ਕੀ ਆਉਂਦੀ ਹੈ? ਨਾਓ ਇਨ ਆਰਡਰ ਟੂ ਫਾਈਂਡ ਆਊਟ ਦੀ ਫ੍ਰਿਕਸ਼ਨ ਕੋਐਫੀਸ਼ੀਐਂਟ F, ਸਭ ਤੋਂ ਪਹਿਲਾਂ ਤੁਹਾਨੂੰ F ਦੀ ਵੈਲਿਊ ਫਾਈਂਡ ਆਊਟ ਕਰਨ ਲਈ, ਜੇ ਉਹ ਨਾ ਗਿਵਨ ਹੋਵੇ, ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਕਿ ਤੁਹਾਡਾ ਰੈਲੇਂਟ ਨੰਬਰ ਕੀ ਆ। ਰੈਲੇਂਟ ਨੰਬਰ ਅਸੀਂ ਆਲਰੇਡੀ ਆਪਾਂ ਸਟੱਡੀ ਕਰ ਚੁੱਕੇ ਹਾਂ। ਰੈਲੇਂਟ ਨੰਬਰ ਇਜ਼ ਇਕੁਅਲ ਟੂ RE, ਇਟ ਇਜ਼ ਅ ਡਾਈਮੈਂਸ਼ਨਲੈਸ ਨੰਬਰ। ਇੱਕ ਇਹ ਡਾਈਮੈਂਸ਼ਨਲੈਸ ਨੰਬਰ ਆ ਤੇ ਇਹ ਆਪਾਂ ਆਬਟੇਨ ਕਰਦੇ ਆ with the help of the equation that is obtained by dividing the two forces। ਆਪਾਂ ਦੋ ਫੋਰਸਿਸ ਨੂੰ ਡਿਵਾਈਡ ਕਰਦੇ ਆ। ਉੱਪਰ ਹੁੰਦੀ ਆ ਸਾਡੀ ਇਨਰਸ਼ੀਆ ਫੋਰਸ, ਜਿਹਨੂੰ ਅਸੀਂ ਨਿਊਟਨ ਸੈਕੰਡ ਲਾਅ ਦੇ ਅਕੋਰਡਿੰਗ ਅਸੀਂ ਮਾਸ ਇਨਟੂ ਐਕਸਲਰੇਸ਼ਨ ਕਹਿ ਦਿੰਦੇ ਆ, that is F = ma। ਦੂਸਰੀ ਫੋਰਸ ਹੁੰਦੀ ਆ ਸਾਡੀ ਵਿਸਕਸ ਫੋਰਸ। ਨਾਓ ਜਿਹੜੀ ਵਿਸਕਸ ਫੋਰਸ ਆ ਬੱਚਿਓ, ਉਹ ਅਸੀਂ ਆਬਟੇਨ ਕਰਦੇ ਆ ਨਿਊਟਨ ਸੈਕੰਡ ਲਾਅ ਆਫ ਆਪਣੇ ਫਲੂਇਡ ਮਕੈਨਿਕਸ ਦਾ, ਜਿਹਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਜਿਹੜੀ ਤੁਹਾਡੀ ਸ਼ੇਅਰ ਸਟ੍ਰੈਸ ਆ ਉਹ ਬਰਾਬਰ ਹੁੰਦੀ ਆ your that is equal to mu, that is your viscosity, or more precisely it is known as a dynamic viscosity। Dynamic viscosity into rate of change of the velocity with respect to the distance, yani ki tau is equal to mu into dy by dx, right? And ਜਾਂ ਤੁਸੀਂ y ਦੀ ਜਗ੍ਹਾ ਤੁਸੀਂ du ਲਾ ਦਿਓ, ਕਿਉਂਕਿ ਰੇਟ ਆਫ ਚੇਂਜ ਆਫ ਵੈਲੋਸਿਟੀ ਵਿਦ ਰਿਸਪੈਕਟ ਟੂ ਦੀ ਡਿਸਟੈਂਸ, ਰਾਈਟ? ਸੋ ਇਸ ਕਰਕੇ ਆਪਾਂ du ਯੂਜ਼ ਕਰਦੇ ਆ, ਆਪਾਂ dy ਨਹੀਂ ਯੂਜ਼ ਕਰਦੇ, ਕਿਉਂਕਿ du by dy, y is for the velocity, y is for the distance, and u is for the velocity। ਐਂਡ ਜਦੋਂ ਤੁਸੀਂ ਇਹਨਾਂ ਦੋਵਾਂ ਫੋਰਸਿਸ ਨੂੰ ਡਿਵਾਈਡ ਕਰਦੇ ਹੋ, ਤੁਹਾਡੇ ਕੋਲ ਫਾਰਮੂਲਾ ਹੁੰਦਾ ਇੱਕ, that is equal to, ਮੈਂ ਇੱਥੇ ਤੁਹਾਨੂੰ ਲਿਖ ਦਿੰਦਾ, RE, that is the Reynolds number, is equal to rho into V into D divided by mu। ਹੁਣ ਰੋ ਕੀ ਆ? ਤੁਹਾਡੀ ਡੈਂਸਿਟੀ, ਜਿਹੜਾ ਵੀ ਤੁਹਾਡਾ ਪਾਈਪ ਦੇ ਵਿੱਚੋਂ ਫਲੂਇਡ ਜਾ ਰਿਹਾ ਉਹਦੀ ਡੈਂਸਿਟੀ ਕਿੰਨੀ ਆ। ਮੋਸਟਲੀ ਆਪਾਂ ਪਾਣੀ ਲੈਂਦੇ ਆ ਤੇ ਪਾਣੀ ਦੀ ਡੈਂਸਿਟੀ ਕਿੰਨੀ ਹੁੰਦੀ ਆ? 1000। ਹੁਣ ਕਿੰਨੀ ਵੈਲੋਸਿਟੀ ਨਾਲ ਮੂਵ ਕਰ ਰਿਹਾ ਉਹ? ਇੱਥੇ ਤੁਸੀਂ ਦੇਖ ਲੈਣਾ ਕਿ ਵੈਲੋਸਿਟੀ ਤੁਹਾਨੂੰ ਗਿਵਨ ਆ ਕਿ ਨਹੀਂ ਗਿਵਨ। ਜੇ ਤੁਹਾਨੂੰ F ਦੀ ਵੈਲਿਊ ਨਹੀਂ ਗਿਵਨ ਹੋਗੀ, ਫਿਰ ਤੁਹਾਨੂੰ ਵੈਲੋਸਿਟੀ ਦੀ ਵੈਲਿਊ ਗਿਵਨ ਹੋਗੀ। ਆਫ ਕੋਰਸ ਡਾਇਆਮੀਟਰ ਹੋਊਗਾ ਸਾਡੇ ਕੋਲ ਡਾਇਨਾਮਿਕ ਵਿਸਕੋਸਿਟੀ ਦੀ ਵੀ ਵੈਲਿਊ ਤੁਸੀਂ ਬੱਚਿਓ ਯਾਦ ਕਰ ਲੈਣੀ ਆ, ਕਿ ਇਹ 25 ਡਿਗਰੀ ਸੈਲਸੀਅਸ ਤੇ ਰੂਮ ਟੈਂਪਰੇਚਰ ਤੇ ਡਾਇਨਾਮਿਕ ਵਿਸਕੋਸਿਟੀ ਆਫ ਵਾਟਰ ਕਿੰਨੀ ਹੁੰਦੀ ਆ ਉਹ। ਤੁਸੀਂ ਕਾਈਂਡਲੀ ਆਪਣਾ ਗੂਗਲ ਸਰਚ ਕਰ ਲਿਓ, ਬਿਕੋਜ਼ ਮੈਂ ਇਸ ਟਾਈਮ ਰਿਮੈਂਬਰ ਨਹੀਂ ਕਰ ਪਾ ਰਿਹਾ ਕਿ ਡਾਇਨਾਮਿਕ ਵਿਸਕੋਸਿਟੀ ਦੀ ਵੈਲਿਊ ਕਿੰਨੀ ਹੁੰਦੀ ਹੈ ਐਟ 25 ਡਿਗਰੀ ਸੈਲਸੀਅਸ। ਸੋ ਜੇ ਇਨ ਕੇਸ ਤੁਹਾਨੂੰ ਪੇਪਰ ਦੇ ਵਿੱਚ ਨਾ ਗਿਵਨ ਹੋਵੇ ਤੇ ਤੁਸੀਂ ਉਹ ਆਪਣੀ ਆਰਾਮ ਦੇ ਨਾਲ ਤੁਸੀਂ ਲਿਖ ਸਕਦੇ ਹੋ, ਬਟ ਮੋਸਟ ਆਫ ਦ ਟਾਈਮ ਇਟ ਵਿਲ ਬੀ ਗਿਵਨ ਟੂ ਯੂ, ਕਿਉਂਕਿ ਆਪਾਂ ਹਮੇਸ਼ਾ ਵੈਲਿਊਜ਼ ਨਹੀਂ ਯਾਦ ਰੱਖ ਸਕਦੇ। ਸੋ that is very normal। okay, right, so once you have the value of Reynolds number, ਇੱਕ ਵਾਰ ਤੁਹਾਡੇ ਕੋਲ Reynolds number ਦੀ ਵੈਲਿਊ ਆ ਗਈ, ਤੁਹਾਡੇ ਕੋਲ let's say ਕਿ ਤੁਹਾਡੇ ਕੋਲ ਵੈਲਿਊ ਆ ਗਈ 2000, right? Okay, so let us be more precise, and let's say that it is 6000। now ਜੇ ਉਹ 6000 ਆਈ ਆ, ਇਟ ਮੀਨਸ ਕਿ ਤੁਹਾਡਾ ਜਿਹੜਾ ਫਲੋ ਆ ਉਹ ਟਰਬੂਲੈਂਟ ਫਲੋ ਆ, ਉਹ that is the turbulent flow। now turbulent flow simply means ਕਿ ਸਾਡੀ ਜਿਹੜੀ F ਦੀ ਵੈਲਿਊ ਆ ਉਹ ਹੋਊਗੀ ਸਾਡੀ 16 divided by RE। ਸੋ ਉਹ ਜਿਹੜਾ ਵਾ ਤੁਸੀਂ ਉਹ ਫਾਰਮੂਲਾ ਲਗਾ ਸਕਦੇ ਹੋ, ਐਂਡ ਉਹ ਫਾਰਮੂਲਾ ਲਗਾ ਕੇ ਫਿਰ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਜਿਹੜੀ F ਦੀ ਵੈਲਿਊ ਆ ਉਹ ਕਿੰਨੀ ਆ ਰਹੀ ਆ, ਕਿਉਂਕਿ F ਦੀ ਵੈਲਿਊ ਤੁਹਾਡੀ ਡਿਪੈਂਡ ਕਰਦੀ ਆ ਕਿ ਤੁਹਾਡਾ ਫਲੋ ਲੈਮੀਨਾਰ ਆ ਕਿ ਜਾਂ ਉਹ ਟਰਬੂਲੈਂਟ ਆ। ਕਿਉਂਕਿ ਜੇ ਉਹ ਲੈਮੀਨਾਰ ਹੋਊਗਾ ਫਿਰ ਤੁਹਾਡਾ ਇੱਕ ਵੱਖਰਾ ਫਾਰਮੂਲਾ। ਜੇ ਤੁਹਾਡਾ okay, so okay guys, I have forgotten to take the snapshots first। okay, so ਸਾਨੂੰ ਇਹ ਦੇਖਣਾ ਪਊਗਾ ਕਿ ਸਾਡਾ ਜਿਹੜਾ ਫਲੋ ਆ ਕਿ ਉਹ ਲੈਮੀਨਾਰ ਆ ਕਿ ਉਹ ਟਰਬੂਲੈਂਟ ਆ। ਜੇ ਤੇ ਉਹ ਲੈਮੀਨਾਰ ਆ ਫਿਰ F ਦੀ ਵੈਲਿਊ ਆਪਾਂ ਕਿਸੇ ਹੋਰ ਫਾਰਮੂਲੇ ਨਾਲ ਫਾਈਂਡ ਆਊਟ ਕਰਾਂਗੇ, ਤੇ ਜੇ ਉਹ ਸਾਡਾ ਫਲੋ ਜਿਹੜਾ ਜੇ ਉਹ ਸਾਡਾ ਲੈਟਸ ਸੇ ਕਿ ਇਫ ਇਟ ਇਜ਼ ਟਰਬੂਲੈਂਟ, ਫਿਰ ਜਿਹੜਾ ਫਾਰਮੂਲਾ ਅਸੀਂ ਉਹ ਡਿਫਰੈਂਟ ਲਗਾਵਾਂਗੇ। ਮੇਬੀ
I might be able to tell you this. Okay. Okay, ਬੱਚਿਓ, so let's continue with this numerical, ਕਿਉਂਕਿ ਆਪਾਂ theory part already discuss ਕਰ ਚੁੱਕੇ ਹਾਂ। numerical ਕੀ ਕਹਿੰਦਾ ਸਾਡਾ ਕਿ ਸਾਡੇ ਕੋਲ ਇੱਕ horizontal pipe ਆ, ਜਿਹਦੀ length ਹੈਗੀ ਆ ਜੀ 40 meters, horizontal pipeline 40 meter in 40 meter long is connected to a water tank at one end and discharges freely into the atmosphere at the other end. And discharges freely to the other end. Now, for the first 25 meter of its length from the tank, the pipe is 150 millimeter diameter and its diameter is suddenly enlarged to 300 millimeter. Now, ਪਹਿਲੀ ਗੱਲ ਤੇ ਬੱਚਿਓ, ਤੁਹਾਨੂੰ ਇੱਥੇ given ਕੀ ਹੈ? ਤੁਹਾਨੂੰ given ਹੈ ਕਿ ਤੁਹਾਡੇ ਕੋਲ ਇੱਕ ਪਾਈਪ ਆ ਜਿਹਦੀ length 40 ਮੀਟਰ ਟੋਟਲ ਆ ਐਂਡ ਉਹ ਅਸੀਂ ਇੱਕ ਵਾਟਰ ਟੈਂਕ ਦੇ ਨਾਲ ਕਨੈਕਟ ਕੀਤੀ ਹੋਈ ਆ ਐਂਡ ਐਂਡ ਦੂਸਰਾ ਐਂਡ ਜਿਹੜਾ ਵਾ ਉਹ ਤੁਹਾਡਾ ਡਿਸਚਾਰਜ ਕਰ ਰਿਹਾ ਉਹਨੂੰ ਐਟ ਦੀ ਅਦਰ ਐਂਡ, ਰਾਈਟ। ਇੱਕ ਐਂਡ ਜਿਹੜਾ ਤੁਹਾਡਾ ਓਪਨ ਆ ਉਹ ਤੇ ਪਹਿਲੇ 25 ਮੀਟਰ ਦੀ ਲੈਂਥ ਵਿੱਚ ਜਿਹੜੀ ਤੁਹਾਡੀ ਪਾਈਪ ਆ ਉਹਦਾ ਡਾਇਆਮੀਟਰ ਆ 150 ਮਿਲੀਮੀਟਰ, ਰਾਈਟ। ਐਂਡ ਉਸ ਤੋਂ ਬਾਅਦ 25 ਮੀਟਰ ਤੋਂ ਬਾਅਦ 40 ਚੋਂ 25 ਗਏ 15 ਮੀਟਰ ਰਹਿ ਗਏ ਐਂਡ ਬਾਕੀ 15 ਮੀਟਰ ਲਈ ਤੁਹਾਡਾ ਜਿਹੜਾ ਡਾਇਆਮੀਟਰ ਆ ਦੈਟ ਇਜ਼ ਇਕੁਅਲ ਟੂ 300 ਮਿਲੀਮੀਟਰਸ। ਨਾਓ ਯੂ ਕੈਨ ਸੀ ਕਿ ਇੱਥੇ ਤੁਹਾਡਾ ਜਿਹੜਾ ਡਾਇਆਮੀਟਰ ਆ ਉਹ ਇਨਕਰੀਜ਼ ਹੋ ਰਿਹਾ ਹੋ, ਨਾ ਕਿ ਡਿਕਰੀਜ਼ ਹੋ ਰਿਹਾ। ਪਹਿਲੋਂ 150 ਸੀਗਾ, ਫਿਰ ਉਹ ਕਿੰਨਾ ਹੋ ਗਿਆ 300। ਇੱਥੋਂ ਸਾਨੂੰ ਇਹ ਆਈਡੀਆ ਆ ਜਾਊਗਾ ਕਿ ਸਾਡਾ ਜਿਹੜਾ ਲਾਸ ਹੋਊਗਾ ਉਹ ਹੋਊਗਾ ਬਿਕੋਜ਼ ਆਫ ਦੀ ਸਡਨ ਐਕਸਪੈਂਸ਼ਨ, ਕਿਉਂਕਿ ਆਪਾਂ ਲਾਸਿਸ ਪੜ੍ਹੇ ਸੀਗੇ। ਇੱਕ ਹੁੰਦਾ ਲਾਸ ਸਾਡਾ ਡਿਊ ਟੂ ਸਡਨ ਕੰਟਰੈਕਸ਼ਨ, ਕਿ ਜਦੋਂ ਸਾਡਾ ਜਿਹੜਾ ਏਰੀਆ ਉਹ ਸਾਡਾ ਇੱਕਦਮ ਡਿਕਰੀਜ਼ ਹੋ ਜਾਂਦਾ, ਕਿ ਪਹਿਲੋਂ ਤੁਹਾਡਾ ਪਾਈਪ ਦਾ ਡਾਇਆਮੀਟਰ ਜ਼ਿਆਦਾ ਸੀਗਾ, ਫਿਰ ਪਾਈਪ ਦਾ ਡਾਇਆਮੀਟਰ ਜਿਹੜਾ ਤੁਹਾਡਾ ਕੀ ਹੋ ਗਿਆ ਉਹ ਘਟ ਗਿਆ ਉਹ। ਨਾਓ ਜੇ ਆਪਾਂ ਉਸ ਹਿਸਾਬ ਨਾਲ ਚੱਲਾਂਗੇ then it is the losses due to the contraction. ਨਾਓ ਤੇ ਜੇ ਆਪਾਂ ਗੱਲ ਕਰਦੇ ਆ loss due to the expansion, ਉਹਦੇ 'ਚ ਕੀ ਸਿਚੁਏਸ਼ਨ ਹੁੰਦੀ ਆ ਕਿ ਤੁਹਾਡਾ ਪਹਿਲੋਂ ਜਿਹੜਾ ਪਾਈਪ ਦਾ ਡਾਇਆਮੀਟਰ ਸੀਗਾ ਉਹ ਘੱਟ ਸੀਗਾ, ਫਿਰ ਉਹ ਇੱਕਦਮ ਕੀ ਹੋ ਜਾਂਦਾ ਇਨਕਰੀਜ਼ ਹੋ ਜਾਂਦਾ ਫਿਰ ਉਹ ਨਾ, ਐਂਡ ਬਿਕੋਜ਼ ਆਫ that ਆਪਾਂ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਮਾਈਨਰ ਲਾਸ ਆ ਦੈਟ ਇਜ਼ ਬਿਕੋਜ਼ ਆਫ ਦੀ ਸਡਨ ਐਕਸਪੈਂਸ਼ਨ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਏਰੀਆ ਉਹ ਇੱਕਦਮ ਕੀ ਹੋ ਗਿਆ ਇਨਕਰੀਜ਼ ਹੋ ਗਿਆ, ਰਾਈਟ। ਸੋ ਦਿਸ ਇਜ਼ ਦਾ ਮੇਨ ਰੀਜ਼ਨ ਕਿ ਆਪਾਂ ਮਾਈਨਰ ਲਾਸ ਜਿਹੜੇ ਆ ਅਸੀਂ ਦੋ ਟਾਈਪ ਦੇ ਕੰਸੀਡਰ ਕਰਦੇ ਆ। ਇੱਕ ਜਦੋਂ ਪਾਈਪ ਦਾ ਜਿਹੜਾ ਡਾਇਆਮੀਟਰ ਆ ਉਹ ਇਨਕਰੀਜ਼ ਹੋ ਜਾਂਦਾ ਇੱਕਦਮ, ਜਾਂ ਫਿਰ ਇੱਕਦਮ ਕੀ ਹੋ ਜਾਵੇ ਡਿਕਰੀਜ਼ ਹੋ ਜਾਵੇ। ਦੂਸਰੀ ਗੱਲ ਤੇ ਕੁਝ ਤੁਹਾਡੇ ਸਿਚੁਏਸ਼ਨ ਆਉਂਦੀ ਹੈ ਇਹੋ ਜੀ, ਦੋ ਹੋਰ ਮਾਈਨਰ ਲਾਸਿਸ ਹੁੰਦੇ ਨੇ ਬੱਚਿਓ ਐਂਡ ਥੀਸ ਆਰ ਕਿ ਜਦੋਂ ਵੈਨ ਵਾਟ ਹੈਪਨ ਇਜ਼ ਕਿ ਜਦੋਂ ਸਾਡਾ ਫਲੂਇਡ ਜਿਹੜਾ ਉਹ ਐਂਟਰ ਕਰਦਾ ਕਿਤੇ ਵੀ ਟੈਂਕਰ ਦੇ ਵਿੱਚ ਜਾਂ ਰਿਜ਼ਰਵਾਇਰ ਦੇ ਵਿੱਚ, ਟੈਂਕਰ ਦੇ ਨਾਲ ਇੱਕ ਤੁਹਾਡੀ ਪਾਈਪ ਲੱਗੀ ਹੋਈ ਹੈ। ਹੁਣ ਇੱਕ ਤੁਹਾਡਾ ਲਾਸ ਹੋਊਗਾ ਜਦੋਂ ਤੁਹਾਡਾ ਫਲੂਇਡ ਟੈਂਕਰ ਚੋਂ ਪਾਈਪ ਦੇ ਵਿੱਚ ਐਂਟਰ ਕਰੂਗਾ, ਇੱਕ ਤੁਹਾਡਾ ਲਾਸ ਹੋਊਗਾ ਜਦੋਂ ਤੁਹਾਡਾ ਫਲੂਇਡ ਪਾਈਪ ਚੋਂ ਐਗਜ਼ਿਟ ਕਰੂਗਾ। ਸੋ ਦੇਰ ਆਰ ਟੂ ਲਾਸਿਸ, ਟੂ ਮਾਈਨਰ ਲਾਸਿਸ। ਪਹਿਲਾ ਮਾਈਨਰ ਲਾਸ ਹੁੰਦਾ ਸਾਡਾ ਕਿ ਜਦੋਂ ਸਾਡਾ ਜਿਹੜਾ ਸਾਡਾ ਫਲੂਇਡ ਆ, ਇੱਕ ਐਂਟਰੀ ਤੇ ਲਾਸ ਤੇ ਇੱਕ ਐਗਜ਼ਿਟ ਤੇ ਲਾਸ, ਰਾਈਟ। ਉਹਨਾਂ ਦਾ ਫਾਰਮੂਲਾ ਜਿਹੜਾ ਵਾ ਉਹ ਸਾਨੂੰ ਯਾਦ ਰੱਖਣਾ ਪਊਗਾ। ਐਂਟਰੀ ਤੇ ਮੇਰੇ ਖਿਆਲ ਫਾਰਮੂਲਾ ਇਜ਼ 0.5 into v square by 2g, ਰਾਈਟ। ਐਂਡ ਜਦੋਂ ਆਪਾਂ ਗੱਲ ਕਰਦੇ ਆ ਐਗਜ਼ਿਟ ਦੀ, that is simply v1 minus v2 whole square divided by 2g. So anyhow, ਸਾਡਾ ਜਿਹੜਾ numerical ਆ ਉਹ ਕੀ ਕਹਿੰਦਾ ਸਾਨੂੰ ਕਿ ਜਿਹੜੀ height of water level in the tank is 8 meter above the center of the pipe. So height of water level in the tank is 8 meter above the center of the pipe, right? It means ਕਿ ਜਿਹੜਾ ਤੁਹਾਡਾ center of pipe ਆ ਤੇ ਜਿਹੜਾ ਤੁਹਾਡਾ ਪਾਣੀ ਦਾ highest level ਆ ਉਹਦੇ 'ਚ એનર્ਜੀ ਜਿਹੜੀ ਸੇਵ ਆ ਸਾਡੀ ਕਿੰਨੀ ਆ 8 ਮੀਟਰਸ।
8 ਮੀਟਰ ਮੀਨਸ ਕਿ ਉਹਦਾ ਜਿੰਨੀ ਵੀ એનર્ਜੀ ਆ, ਜਿੰਨਾ ਵੀ ਉਹਦਾ ਪ੍ਰੈਸ਼ਰ ਹੈਡ ਆ, ਉਹ ਸਾਰੇ ਦਾ ਸਾਰਾ ਤੁਹਾਡਾ ਜਿਹੜਾ ਪੋਟੈਂਸ਼ੀਅਲ એનર્ਜੀ ਦੀ ਰੂਪ ਦੇ ਵਿੱਚ ਸੇਵ ਹੋਇਆ ਪਿਆ, ਰਾਈਟ? ਕਿਉਂਕਿ ਉਹਦਾ ਇੱਕ ਗੱਲ ਆ ਕਿ ਜੇ 8 ਮੀਟਰ ਦੀ ਗੱਲ ਕਰ ਰਿਹਾ ਬਾਈ ਦੀ ਵਰਚੂ ਆਫ ਦੀ ਹਾਈਟ, ਇੱਥੇ ਆਪਾਂ ਹਾਈਟ ਦੀ ਗੱਲ ਕੀਤੀ ਆ। The height of water level is 8 meter above the center of the pipe. It means ਕਿ ਜਿੰਨੀ ਦੀ ਜਿੰਨੀ એનર્ਜੀ ਆ ਸਾਰੀ, ਉਹ ਸਾਰੀ ਸੇਵ ਹੋਈ ਪਈ ਆ, ਬਟ ਇਨ ਦੀ ਫਾਰਮ ਆਫ ਦੀ ਪੋਟੈਂਸ਼ੀਅਲ એનર્ਜੀ। ਜੇ ਆਪਾਂ ਗੱਲ ਕਰੀਏ ਕਿ ਇਨਲੈਟ ਦੇ ਉੱਪਰ ਪ੍ਰੈਸ਼ਰ ਹੈਡ ਕਿੰਨਾ ਜਾਂ ਇਨਲੈਟ ਦੇ ਉੱਪਰ ਵੈਲੋਸਿਟੀ ਹੈਡ ਕਿੰਨਾ, that is equal to 0, ਕਿਉਂਕਿ ਸਾਰੀ ਦੀ ਸਾਰੀ એનર્ਜੀ ਜਿਹੜੀ ਆ ਤੁਹਾਡੀ, ਉਹ ਤੁਹਾਡੀ ਸੇਵ ਹੋਈ ਪਈ ਆ ਇਨ ਦੀ ਫਾਰਮ ਆਫ ਦੀ it is saved in the form of the potential energy, right? So this is the main thing over here. Okay, so let's move forward. ਉਹਨਾਂ ਨੇ ਤੁਹਾਨੂੰ ਕਿਹਾ ਕਿ considering all losses of head which occur, determine the rate of the flow. So ਉਹਨਾਂ ਨੇ ਕਿਹਾ ਕਿ considering all losses of head, ਸਾਨੂੰ ਸਾਰੇ ਲਾਸ ਕੰਸੀਡਰ ਕਰਨੇ ਪੈਣੇ ਆ ਤੇ ਡਿਟਰਮਿਨ ਕਰੋ ਰੇਟ ਆਫ ਫਲੋ ਉਹਦਾ ਕਿੰਨਾ ਹੋਊਗਾ। F ਦੀ ਵੈਲਿਊ ਤੁਹਾਨੂੰ ਕਿੰਨੀ ਗਿਵਨ ਆ, 0.01 ਫॉर ਬੋਥ ਸੈਕਸ਼ਨ ਆਫ ਦੀ ਪਾਈਪ। ਸੋ ਇੱਕ ਸੈਕਸ਼ਨ ਤੁਹਾਡਾ ਸੀਗਾ 25 ਮੀਟਰ, ਇੱਕ ਸੈਕਸ਼ਨ ਤੁਹਾਡਾ ਸੀਗਾ 15 ਮੀਟਰ, ਤੇ ਦੋਵਾਂ ਦਾ ਜਿਹੜਾ ਤੁਹਾਡਾ ਲੈਟਸ ਸੇ ਕਿ friction coefficient that is equal to 0.01, right? So okay boys, right? So ਹੁਣ ਬੱਚਿਓ ਪਹਿਲੀ ਗੱਲ ਕੀ ਆ ਕਿ ਸਾਨੂੰ ਗਿਵਨ ਕੀ ਆ ਤੇ ਅਸੀਂ ਫਾਈਂਡ ਆਊਟ ਕੀ ਕਰਨਾ। ਸੋ ਇਹ ਚੀਜ਼ ਜਿਹੜੀ ਆ ਅਸੀਂ ਮੇਨ ਸਾਡੇ ਜਿਹੜੀ ਪ੍ਰਾਇੋਰਟੀ ਆ ਆਪਾਂ ਇਹੀ ਵੇਖਾਂਗੇ ਬੱਚਿਓ। ਇਹ ਜਿਹੜੇ ਨਿਊਮੈਰੀਕਲ ਨੇ ਦੇ ਆਰ ਮੋਸਟ ਇੰਪੋਰਟੈਂਟ, ਕਿਉਂਕਿ ਫਰਦਰ ਜਦੋਂ ਅਸੀਂ એનર્ਜੀ ਲਾਈਨਸ ਪੜਾਂਗੇ ਉਹਨਾਂ ਵਿੱਚ ਤੁਹਾਨੂੰ ਇਹ ਵੀ ਕਹਿ ਦਿੱਤਾ ਜਾਊਗਾ ਕਿ ਤੁਸੀਂ ਹਾਂਜੀ ਜੀ ਲਾਸ ਕੱਢੇ ਆ, ਤੁਸੀਂ ਠੀਕ ਆ ਜੀ ਲਾਸ ਕੱਢਤੇ, ਹੁਣ ਇਹਨਾਂ ਲਾਸਿਸ ਨੂੰ ਰਿਪਰੈਜ਼ੈਂਟ ਕਰੋ ਕਿ ਹਾਂਜੀ ਜੀ ਸਾਡੇ ਜਿਹੜੇ ਲਾਸ ਨੇ, ਸਾਡਾ ਵੈਲੋਸਿਟੀ ਹੈਡ, ਸਾਡੇ ਵੈਲੋਸਿਟੀ ਹੈਡ ਲਾਸ ਕਿੰਨਾ ਹੋਇਆ, ਸਾਡਾ ਪ੍ਰੈਸ਼ਰ ਹੈਡ ਲਾਸ ਕਿੰਨਾ ਹੋਇਆ, ਸਾਡਾ ਫ੍ਰਿਕਸ਼ਨ ਕਰਕੇ ਜਿਹੜਾ ਲਾਸ ਕਿੰਨਾ ਹੋਇਆ ਉਹ, ਰਾਈਟ? ਇਹ ਸਾਰਾ ਕੁਝ ਗ੍ਰਾਫਿਕਲੀ ਰਿਪਰੈਜ਼ੈਂਟ ਕਰਕੇ ਦਿਖਾਓ। ਤੇ ਉਦੋਂ ਜਿਹੜਾ ਬੱਚੇ ਉਹ ਅਸੀਂ એનર્ਜੀ ਲਾਈਨ ਜਿਹੜੀਆਂ ਨੇ ਡਰਾ ਕਰਦੇ ਆ, ਠੀਕ ਆ? that is for the next lecture of course। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਲਾਸਸ ਕਿਹੜੇ-ਕਿਹੜੇ ਹੁੰਦੇ ਨੇ, ਠੀਕ ਆ? So considering all the losses of head which occur, determine the rate of flow and take F is equal to 0.01 for both section of the pipe। Now ਬੱਚਿਓ ਪਹਿਲੀ ਗੱਲ, total length of the pipe is 40 meters, length of the first pipe is 25 meters, ਇਹ ਤੁਹਾਨੂੰ ਗਿਵਨ ਆ। diameter of first pipe ਕਿੰਨਾ ਤੁਹਾਡਾ 150 millimeter, and that is equal to 0.15 meter, and the length of the second pipe is equal to 15 meter, ਠੀਕ ਆ? ਤੇ diameter of second pipe is equal to 300 millimeter। ਇਹ ਤੁਹਾਨੂੰ ਗਿਵਨ ਆ, ਇਹਦੇ ਵਿੱਚ ਕੋਈ ਸਾਨੂੰ ਕੁਝ ਮਸ਼ੱਕਤ ਕਰਨ ਦੀ ਲੋੜ ਨਹੀਂਗੀ। ਸੋ ਵੀ ਜਸਟ ਹੈਵ ਟੂ ਐਕਸਟ੍ਰੈਕਟ ਕਿ ਸਾਨੂੰ ਇਨਫੋਰਮੇਸ਼ਨ ਕੀ ਗਿਵਨ ਆ। ਓਕੇ, diameter of second pipe is 0.3 meters, ਕਿਉਂਕਿ ਸਾਨੂੰ ਜਿਹੜਾ diameter ਗਿਵਨ ਸੀਗਾ that was in 300 millimeter, ਤੁਸੀਂ ਮਿਲੀਮੀਟਰ ਨੂੰ ਕਨਵਰਟ ਕਰਨਾ ਮੀਟਰ ਦੇ ਵਿੱਚ, ਠੀਕ ਹੈ ਜੀ? ਸੋ ਹਾਈਟ ਆਫ ਵਾਟਰ ਕਿੰਨੀ ਤੁਹਾਡੀ 8 ਮੀਟਰ, ਤੇ ਕੋਐਫੀਸ਼ੀਐਂਟ ਆਫ ਫ੍ਰਿਕਸ਼ਨ ਕਿੰਨਾ ਤੁਹਾਡਾ 0.01। ਹੁਣ ਪਹਿਲੀ ਗੱਲ ਸਿਚੁਏਸ਼ਨ ਕੀ ਆ ਤੁਹਾਡੀ, ਇਹ ਡਾਇਗਰਾਮ ਤੁਹਾਨੂੰ ਆਪ ਬਣਾਉਣੀ ਪੈਣੀ ਬੱਚਿਓ। ਸੋ ਇੱਥੇ ਤਾਂ ਸਾਨੂੰ ਗਿਵਨ ਆ, ਬਟ ਉਸ ਤੋਂ ਬਾਅਦ ਸਾਨੂੰ ਉਹ ਆਪ ਬਣਾਉਣੀ ਪਊਗੀ। ਸੋ ਸਾਡੇ ਕੋਲ ਵਾਟਰ ਟੈਂਕ ਸੀਗਾ ਇੱਕ, ਦਿਸ ਇਜ਼ ਦੀ ਵਾਟਰ ਟੈਂਕ, ਉਹਦੇ ਨਾਲ ਅਸੀਂ ਪਾਈਪ ਅਟੈਚ ਕੀਤੀ ਹੋਈ ਆ। ਪਾਈਪ ਦਾ ਡਾਇਆਮੀਟਰ ਆ ਤੁਹਾਡਾ 0.15 ਮੀਟਰ ਤੇ ਲੈਂਥ ਕਿੰਨੀ ਆ ਉਹਦੀ 25 ਮੀਟਰ। ਸੋ ਟੋਟਲ ਲੈਂਥ ਆਫ ਦੀ ਪਾਈਪ ਇਜ਼ 40 ਮੀਟਰਸ। ਇਹੋ ਜਿਹੇ ਅਰੇਂਜਮੈਂਟ ਨੂੰ ਅਸੀਂ ਕਹਿੰਦੇ ਆ ਦੀ ਪਾਈਪਸ ਅਰੇਂਜਡ ਇਨ ਸੀਰੀਜ਼। ਜਦੋਂ ਅਸੀਂ ਪਾਈਪਸ ਨੂੰ ਸੀਰੀਜ਼ ਦੇ ਵਿੱਚ ਅਰੇਂਜ ਕੀਤਾ ਹੋਵੇ, ਇਟ ਮੀਨਸ ਕਿ ਇੱਕ ਪਾਈਪ ਜਿਹੜੀ ਆ ਦੂਸਰੀ ਦੇ ਨਾਲ ਕਨੈਕਟਡ ਆ, ਐਂਡ ਉਹਨਾਂ ਦਾ ਜਿਹੜਾ ਡਾਇਆਮੀਟਰ ਆ ਉਹ ਤੁਹਾਡਾ ਵੇਰੀ ਕਰ ਰਿਹਾ, ਉਹ ਕਿਸੇ ਦਾ ਘੱਟ ਆ, ਕਿਸੇ ਦਾ ਵੱਧ ਆ, ਫੇਰ ਵੱਧ ਗਿਆ, ਫੇਰ ਘਟ ਗਿਆ, ਰਾਈਟ? So this sort of arrangement of pipe is known as the pipes in parallel। Now ਹੁਣ ਤੁਸੀਂ ਵੇਖੋ ਕਿ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਲੈਂਥ ਆ 25 ਮੀਟਰ ਆ, ਡਾਇਆਮੀਟਰ ਤੁਹਾਡਾ 0.15, ਠੀਕ ਹੈ ਜੀ? ਤੇ ਟੋਟਲ ਹੈਡ ਕਿੰਨਾ ਤੁਹਾਡਾ 8 ਮੀਟਰ। ਸੋ ਆਪਾਂ ਜਿਹੜੀ ਬਰਨੌਲੀ ਇਕੁਏਸ਼ਨ ਲਾਵਾਂਗੇ, ਆਪਾਂ ਲਗਾਵਾਂਗੇ ਵਾਟਰ ਸਰਫੇਸ ਦੇ ਵਿੱਚ ਜਿਹੜਾ ਤੁਹਾਡਾ ਰਿਜ਼ਰਵਾਇਰ ਆ, ਤੇ ਪਾਈਪ ਦੇ ਵਿੱਚ ਅਸੀਂ ਬਰਨੌਲੀ ਇਕੁਏਸ਼ਨ ਲਗਾਵਾਂਗੇ, ਠੀਕ ਹੈ ਜੀ? ਓਕੇ, ਸੋ ਉਸ ਤੋਂ ਬਾਅਦ ਪਹਿਲੀ ਗੱਲ,
ਲੌਸਸ ਕਿਹੜੇ-ਕਿਹੜੇ ਹੋਣਗੇ? ਸਭ ਤੋਂ ਪਹਿਲਾ ਲੌਸ ਹੋਊਗਾ ਲੌਸ ਐਟ ਦੀ ਐਂਟਰੀ, ਜਦੋਂ ਤੁਹਾਡਾ ਫਲੂਇਡ ਪਾਈਪ ਵਿੱਚ ਐਂਟਰ ਕੀਤਾ। ਇੱਥੇ ਏਰੀਆ ਜ਼ਿਆਦਾ, ਇੱਥੇ ਏਰੀਆ ਘੱਟ। ਸੋ ਇਹ ਲੌਸ ਕਿਹੜਾ ਹੋਇਆ ਤੁਹਾਡਾ? ਇਹਨੂੰ ਕਹਿ ਦਿਓ ਕਿ ਲੌਸ ਐਟ ਦੀ ਐਂਟਰੀ ਜਾਂ ਫਿਰ ਲੌਸ ਡਿਊ ਟੂ ਦੀ ਸਡਨ ਕੰਟਰੈਕਸ਼ਨ। ਸਡਨ ਕੰਟਰੈਕਸ਼ਨ ਮੀਨਸ ਕਿ ਪਹਿਲੋਂ ਏਰੀਆ ਜ਼ਿਆਦਾ ਸੀਗਾ, ਫਿਰ ਇੱਕਦਮ ਏਰੀਆ ਪਾਈਪ ਦਾ ਕੀ ਹੋ ਗਿਆ? ਘਟ ਗਿਆ। ਜਿਹੜਾ ਇਹ ਸਾਡਾ ਲੌਸ ਹੋਊਗਾ ਦੈਟ ਵਿਲ ਬੀ ਨੋਨ ਐਜ਼ ਦੀ ਲੌਸ ਐਟ ਦੀ ਐਂਟਰੀ। ਉਸ ਤੋਂ ਬਾਅਦ ਤੁਹਾਡਾ ਫਲੂਇਡ ਇਸ ਪਾਈਪ ਦੇ ਵਿੱਚੋਂ ਫਲੋ ਕੀਤਾ। ਹੁਣ ਪਾਈਪ ਦਾ ਕੋਈ ਨਾ ਕੋਈ ਮਟੀਰੀਅਲ ਹੋਊਗਾ। ਇਸ ਪਾਈਪ ਦੇ ਵਿੱਚ ਸਾਡਾ ਦੂਜਾ ਲੌਸ ਕਿਹੜਾ ਹੋਊਗਾ? ਫ੍ਰਿਕਸ਼ਨ ਲੌਸ। loss of head due to the friction, and ਉਹ ਅਸੀਂ ਕੱਢਾਂਗੇ with the help of the Darch equation। ਠੀਕ ਆ। ਫਿਰ ਉਸ ਤੋਂ ਬਾਅਦ ਪਾਈਪ ਦਾ ਜਿਹੜਾ ਡਾਇਆਮੀਟਰ ਆ ਉਹ ਤੁਹਾਡਾ ਕੀ ਹੋ ਗਿਆ? ਇੰਕਰੀਜ਼ ਹੋ ਗਿਆ। ਫਿਰ ਉਹ ਜੇ ਪਾਈਪ ਦਾ ਡਾਇਆਮੀਟਰ ਤੁਹਾਡਾ ਇੰਕਰੀਜ਼ ਹੋ ਗਿਆ, ਵਾਟ ਹੈਪਨ ਇਜ਼ ਕਿ ਜਿਹੜਾ ਹੁਣ ਤੀਸਰਾ ਲਾਸ ਹੋਊਗਾ ਤੁਹਾਡਾ, ਇਹ ਲਾਸ ਹੋਊਗਾ ਸਾਡਾ ਲਾਸ ਆਫ ਦੀ ਹੈਡ ਡਿਊ ਟੂ ਦੀ ਸਡਨ ਐਕਸਪੈਂਸ਼ਨ। ਕਿ ਪਹਿਲੋਂ ਤੁਹਾਡਾ ਜਿਹੜਾ ਡਾਇਆਮੀਟਰ ਸੀਗਾ ਪਾਈਪ ਦਾ ਉਹ ਘੱਟ ਸੀਗਾ, ਫਿਰ ਡਾਇਆਮੀਟਰ ਕੀ ਹੋ ਗਿਆ? ਇੱਕਦਮ ਇੰਕਰੀਜ਼ ਹੋ ਗਿਆ। ਪਹਿਲੋਂ ਘੱਟ ਸੀਗਾ, ਫਿਰ ਇੱਕਦਮ ਕੀ ਹੋ ਗਿਆ? ਇੰਕਰੀਜ਼ ਹੋ ਗਿਆ। ਨਾਓ ਫॉर that ਪਰਪਸ ਸਾਡਾ ਜਿਹੜਾ ਫਾਰਮੂਲਾ ਵਾ ਉਹ ਅਸੀਂ ਨੋਟ ਕਰ ਲਵਾਂਗੇ। ਤੇ ਪਹਿਲਾ ਲਾਸ ਹੋਇਆ ਤੁਹਾਡਾ ਲਾਸ ਐਟ ਦੀ ਐਂਟਰੀ, ਦੂਜਾ ਲਾਸ ਹੋਇਆ ਤੁਹਾਡਾ ਲਾਸ ਆਫ ਹੈਡ ਡਿਊ ਟੂ ਫ੍ਰਿਕਸ਼ਨ, ਜਦੋਂ ਤੁਹਾਡਾ ਫਲੂਇਡ ਪਾਈਪ ਦੇ ਵਿੱਚੋਂ ਫਲੋ ਕੀਤਾ। ਤੀਸਰਾ ਲਾਸ ਹੋਇਆ ਜਦੋਂ ਤੁਹਾਡਾ ਫਲੂਇਡ ਦੂਸਰੀ ਪਾਈਪ ਦੇ ਵਿੱਚ ਐਂਟਰ ਕੀਤਾ, ਉਦੋਂ ਏਰੀਆ ਇੱਕਦਮ ਕੀ ਹੋ ਗਿਆ? ਇੰਕਰੀਜ਼ ਹੋ ਗਿਆ, ਜਿਹਦੇ ਕਰਕੇ ਤੁਹਾਡਾ ਜਿਹੜਾ ਮਾਈਨਰ ਲਾਸ ਹੋਇਆ ਦੈਟ ਇਜ਼ ਬਿਕੋਜ਼ ਆਫ ਦੀ ਸਡਨ ਐਕਸਪੈਂਸ਼ਨ। ਐਂਡ ਉਸ ਤੋਂ ਬਾਅਦ ਤੁਹਾਡਾ ਜਿਹੜਾ ਫਲੂਇਡ ਆ ਉਹ ਇੱਥੇ ਫਲੋ ਕੀਤਾ ਉਹ, ਐਂਡ ਬਿਕੋਜ਼ ਆਫ ਦੈਟ ਤੁਹਾਡਾ ਜਿਹੜਾ ਫਲੂਇਡ ਆ ਉਹਦੇ ਵਿੱਚ ਵੀ ਲਾਸਿਸ ਹੋਣਗੇ ਬਿਕੋਜ਼ ਆਫ ਦੀ ਫ੍ਰਿਕਸ਼ਨ। ਸੋ ਸਾਡੇ ਕੋਲ ਦੋ ਫ੍ਰਿਕਸ਼ਨ ਲਾਸ ਹੋਣਗੇ, ਇੱਕ ਹੋਊਗਾ ਸਡਨ ਕੰਟਰੈਕਸ਼ਨ, ਇੱਕ ਹੋਊਗਾ ਸਡਨ ਐਕਸਪੈਂਸ਼ਨ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਬਰਨੌਲੀ ਇਕੁਏਸ਼ਨ ਲਗਾ ਦੇਵਾਂਗੇ। ਸੋ ਸਾਡਾ ਜ਼ੀਰੋ ਜਿਹੜਾ ਵਾ ਦੈਟ ਇਜ਼ ਯੋਰ ਪ੍ਰੈਸ਼ਰ ਹੈਡ ਪਲੱਸ ਵੈਲੋਸਿਟੀ ਹੈਡ, ਯਾਨੀ ਕਿ P1 ਬਾਈ ਰੋ ਜੀ ਪਲੱਸ V1 ਸਕੁਅਰ ਬਾਈ 2G ਪਲੱਸ Z1। Z1 ਦੀ 8 ਆ, ਤੁਹਾਡਾ ਜਿਹੜਾ ਪ੍ਰੈਸ਼ਰ ਹੈਡ ਆ ਤੇ ਤੁਹਾਡਾ ਜਿਹੜਾ ਵੈਲੋਸਿਟੀ ਹੈਡ ਆ ਦੋਵੇਂ ਕੀ ਇਕੁਅਲ ਨੇ? 0। ਐਂਡ ਇਕੁਅਲਸ ਟੂ P2 ਬਾਈ ਰੋ ਜੀ ਪਲੱਸ V2 ਸਕੁਅਰ ਬਾਈ 2G ਪਲੱਸ 0। ਆਊਟਲੈਟ ਤੇ ਜਿਹੜਾ ਤੁਹਾਡਾ P2 ਬਾਈ ਰੋ ਜੀ ਆ ਉਹ ਵੀ ਕੀ ਹੋਊਗਾ? ਬਰਾਬਰ 0 ਦੇ। ਪ੍ਰੈਸ਼ਰ એનર્ਜੀ ਦੀ ਆਪਾਂ ਗੱਲ ਨਹੀਂ ਕਰ ਰਹੇ, ਬਸ ਇੱਕੋ ਚੀਜ਼ ਹੋਊਗੀ ਤੁਹਾਡੀ ਵੈਲੋਸਿਟੀ। ਤੁਹਾਡਾ ਟੋਟਲ ਹੈਡ ਕਿੰਨਾ ਤੁਹਾਡਾ ਬੱਚਿਓ? 8। ਇਹ ਤੁਹਾਨੂੰ ਗਿਵਨ ਸੀਗਾ ਕਿਉਂਕਿ ਇਹ ਤੁਹਾਡੀ ਪੋਟੈਂਸ਼ੀਅਲ એનર્ਜੀ ਦੀ ਫਾਰਮ ਦੇ ਵਿੱਚ ਆ। ਤੇ ਪ੍ਰੈਸ਼ਰ ਹੈਡ ਆਊਟਲੈਟ ਤੇ ਕਿੰਨਾ ਹੋਊਗਾ? 0। ਤੇ ਕੱਲਾ ਤੁਹਾਡਾ ਵੈਲੋਸਿਟੀ ਹੈਡ ਹੀ ਹੋਊਗਾ ਕਿਉਂਕਿ ਫਲੂਇਡ ਤੁਹਾਡਾ ਕਿਸੇ ਨਾ ਕਿਸੇ ਵੈਲੋਸਿਟੀ ਦੇ ਨਾਲ ਮੂਵ ਕਰ ਰਿਹਾ। ਪਲੱਸ ਆਲ ਦੀ ਲਾਸਸ। ਨਾਓ ਲਾਸਿਸ ਕਿਹੜੇ-ਕਿਹੜੇ ਨੇ ਸਾਡੇ? ਇਹ ਜਿਹੜਾ HF1 ਆ ਤੇ HF2 ਆ, ਇਹ ਆ ਸਾਡਾ ਲਾਸ ਆਫ ਹੈਡ ਡਿਊ ਟੂ ਦੀ ਫ੍ਰਿਕਸ਼ਨ। ਦਿਸ ਇਜ਼ ਦੀ ਲਾਸ ਆਫ ਹੈਡ ਡਿਊ ਟੂ ਫ੍ਰਿਕਸ਼ਨ। ਹੁਣ HI ਤੇ HE ਇਹ ਦੋਵੇਂ ਕੀ ਨੇ? ਦਿਸ ਇਜ਼ ਦੀ ਲਾਸ ਆਫ ਦੀ ਹੈਡ ਐਟ ਦੀ ਐਂਟਰੀ। ਇਹ HE ਹੈ ਸਾਡਾ ਲਾਸ ਆਫ ਹੈਡ ਡਿਊ ਟੂ ਦੀ ਸਡਨ ਐਕਸਪੈਂਸ਼ਨ। ਨਾਓ ਇਹ ਚਵੇਂ ਫਾਰਮੂਲੇ ਬੱਚਿਓ ਤੁਸੀਂ ਯਾਦ ਕਰਨੇ ਆ, ਕਿਉਂਕਿ ਜਿਹੜਾ ਤੁਹਾਡਾ ਲਾਸ ਆਫ ਹੈਡ ਐਟ ਦੀ ਐਂਟਰੈਂਸ ਆ ਕਿੰਨਾ ਉਹ? 0.5 into V1 ਸਕੁਅਰ ਬਾਈ 2G। ਆਪਾਂ ਕਿਉਂਕਿ ਐਂਟਰੀ ਤੇ ਸਾਡੀ ਜਿਹੜੀ ਵੈਲੋਸਿਟੀ ਆ ਉਹ V1 ਆ, ਐਂਟਰੀ ਤੇ ਵੈਲੋਸਿਟੀ V1 ਆ, ਇੱਥੇ ਤੁਹਾਡਾ V2 ਆਊਗਾ, ਇੱਥੇ V1 ਨਹੀਂ ਆਊਗਾ ਬੱਚਿਓ। ਸੋ ਰਿਮੈਂਬਰ ਦਿਸ, ਇੱਥੇ V2 ਆਊਗਾ ਤੁਹਾਡਾ, ਰਾਈਟ। ਸੋ ਦਿਸ ਇਜ਼ ਦਾ ਮੇਨ ਥਿੰਗ। ਐਂਡ ਦੂਸਰੀ ਗੱਲ, ਸੋ ਲਾਸ ਆਫ ਹੈਡ ਐਟ ਦੀ ਐਂਟਰੈਂਸ ਉਹਦਾ ਫਾਰਮੂਲਾ ਕੀ ਤੁਹਾਡਾ? 0.5 into V1 ਸਕੁਅਰ ਬਾਈ 2G। ਸੋ ਫ੍ਰਿਕਸ਼ਨ ਕਰਕੇ ਜਿਹੜਾ ਤੁਹਾਡਾ ਲਾਸ ਹੋਇਆ ਉਹ ਕੀ ਆ? 4F LV ਸਕੁਅਰ D into 2G। ਇਹ ਸਾਡੀ ਜਿਹੜੀ ਡਾਰਚੀ-ਵਿਸਬੈਕ ਇਕੁਏਸ਼ਨ ਆ ਇਹ ਅਸੀਂ ਲਗਾਈ ਆ। ਐਂਡ ਫ੍ਰਿਕਸ਼ਨ ਦੀ ਜਿੱਥੇ ਵੀ ਗੱਲ ਕਰਾਂਗੇ ਆਪਾਂ, ਅਸੀਂ ਡਾਰਚੀ-ਵਿਸਬੈਕ ਇਕੁਏਸ਼ਨ ਹੀ ਯੂਜ਼ ਕਰਾਂਗੇ। ਤੇ ਦੂਸਰੀ ਗੱਲ ਰਹੀ ਹੈ ਤੁਹਾਡੀ ਸਡਨ ਇਨਲਾਰਜਮੈਂਟ, ਉਹਦਾ ਤੁਹਾਡਾ ਫਾਰਮੂਲਾ ਕੀ ਹੈ? ਦੈਟ ਇਜ਼ ਇਕੁਅਲ ਟੂ V1 ਮਾਈਨਸ V2 ਸਕੁਅਰ ਡਿਵਾਈਡਡ ਬਾਈ 2G। and HF2 that is the loss of head due to friction in pipe 2 that is equal to 4F LV square D into 2G। ਹੁਣ ਤੁਸੀਂ ਵੇਖੋਗੇ ਬੱਚਿਓ ਇੱਥੇ V1 ਆ, ਇੱਥੇ V1 ਆ, ਇੱਥੇ V1 V2 ਇੱਥੇ V2। ਹੁਣ ਅਸੀਂ ਕੀ ਕਰਨਾ? ਅਸੀਂ V1 ਨੂੰ ਲਿਖ ਦੇਣਾ ਇਨ ਦੀ ਫਾਰਮ ਆਫ ਦੀ V2। ਸਾਨੂੰ ਕੰਟੀਨਿਊਟੀ ਇਕੁਏਸ਼ਨ ਪਤਾ ਕੀ ਹੁੰਦੀ ਆ? A1 V1 is equal to A2 into V2।
ਸੋ ਤੁਸੀਂ V1 ਦੀ ਵੈਲਿਊ ਫਾਈਂਡ ਆਊਟ ਕਰ ਸਕਦੇ ਹੋ A2 V2 ਡਿਵਾਈਡਡ ਬਾਈ A1 that is equal to ਏਰੀਆ ਜਿੰਨਾ ਵੀ ਹੋਊਗਾ ਇਨਟੂ ਵੈਲੋਸਿਟੀ ਡਿਵਾਈਡਡ ਬਾਈ ਏਰੀਆ that is equal to 0.3 ਬਾਈ 0.15 ਦਾ ਸਕੁਅਰ। ਸੋ ਦੇਅਰਫੋਰ ਤੁਹਾਡਾ V1 ਕਿਹਦੇ ਬਰਾਬਰ ਆ ਗਿਆ 4 ਟਾਈਮਸ ਦੀ V2। ਸੋ ਆਪਾਂ ਕੰਟੀਨਿਊਟੀ ਇਕੁਏਸ਼ਨ ਲਗਾਈ, ਸਾਡੇ ਕੋਲ A1 A2 V2 ਦੀ ਸਾਡੇ ਕੋਲ A1 A2 ਦੀ ਵੈਲਿਊ ਸੀਗੀ ਤੇ ਅਸੀਂ V1 ਦੀ ਵੈਲਿਊ ਫਾਈਂਡ ਆਊਟ ਕਰ ਲਈ ਇਨ ਟਰਮਸ ਆਫ ਦੀ V2। ਸਾਡੇ ਕੋਲ ਰਿਲੇਸ਼ਨ ਕੀ ਆ ਗਿਆ ਕਿ ਜਿਹੜਾ ਤੁਹਾਡੀ ਵੈਲੋਸਿਟੀ ਇਨਲੈਟ ਦੀ ਆ ਉਹ ਤੁਹਾਡੀ 4 ਟਾਈਮਸ ਆ ਆਊਟਲੈਟ ਤੇ। ਸੋ ਆਊਟਲੈਟ ਦੀ ਵੈਲੋਸਿਟੀ ਘੱਟ ਆ, ਇਨਲੈਟ ਦੀ ਵੈਲੋਸਿਟੀ ਤੁਹਾਡੀ ਕੀ ਆ 4 ਗੁਣਾ ਆਊਟਲੈਟ ਵੈਲੋਸਿਟੀ ਤੇ। ਸੋ ਫਿਰ ਆਪਾਂ ਕੁਝ ਨਹੀਂ ਕਰਨਾ, ਦੈਨ ਆਫਟਰ ਦੈਟ ਅਸੀਂ ਜਿਹੜੀ V1 ਦੀ ਵੈਲਿਊ ਆ ਉਹ ਅਸੀਂ ਪੁੱਟ ਕਰ ਦਾਂਗੇ that is equal to 4V2। ਠੀਕ ਹੈ ਜੀ। ਸੋ ਤੁਸੀਂ V1 ਦੀ ਜਗ੍ਹਾ ਤੇ 4V2 ਪੁੱਟ ਕਰਤਾ। ਸੋ ਲਾਸ ਆਫ ਹੈਡ ਐਟ ਦੀ ਐਂਟਰੈਂਸ ਕਿੰਨਾ ਆ ਗਿਆ ਤੁਹਾਡਾ 0.5 V1 ਸਕੁਅਰ ਬਾਈ 2G ਐਂਡ V1 ਦੀ ਜਗ੍ਹਾ ਤੇ ਤੁਸੀਂ ਕੀ ਲਿਖ ਦਿੱਤਾ 4 into V2 ਐਂਡ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡਾ ਲਾਸ ਆਫ ਹੈਡ ਡਿਊ ਟੂ ਫ੍ਰਿਕਸ਼ਨ that is equal to 4FLV ਸਕੁਅਰ। ਇੱਥੇ ਤੁਹਾਡੀ ਵੈਲੋਸਿਟੀ V1 ਸੀਗੀ ਬਟ ਇੱਥੇ ਅਸੀਂ ਕੀ ਲਿਖ ਦਿੱਤੀ V2 ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਸਾਡੀ ਸਾਰੀ ਇਕੁਏਸ਼ਨ V2 ਦੀ ਫਾਰਮ ਦੇ ਵਿੱਚ ਆ ਜਾਵੇ ਐਂਡ ਤਾਂ ਕਿ ਆਪਾਂ ਜਿਹੜਾ ਵੈਲੋਸਿਟੀ ਆ ਸਾਡੀ ਉਹ ਆਪਾਂ V2 ਦੀ ਵੈਲਿਊ ਫਾਈਂਡ ਆਊਟ ਕਰ ਸਕੀਏ। ਸੋ ਜਦੋਂ ਤੁਸੀਂ ਇਹਨੂੰ ਸੋਲਵ ਕਰੋਗੇ 4 into 0.1 into 25 into 16 divided by 0.5 0.15 ਇਹ ਕਿੰਨਾ ਆ ਜਾਊਗਾ ਤੁਹਾਡਾ 106.67 into V2 square by 2G। ਸੋ loss of head due to sudden expansion ਉਹ ਕਿੰਨਾ ਹੁੰਦਾ V1 minus V2 square divided by 2G। ਇਹ ਫਾਰਮੂਲੇ ਤੁਸੀਂ ਯਾਦ ਰੱਖਣੇ ਆ ਯਾਰ, ਆਹ ਵਾਲਾ ਫਾਰਮੂਲਾ। ਪਹਿਲੀ ਗੱਲ ਤੇ ਤੁਸੀਂ ਆਹ ਫਾਰਮੂਲਾ ਯਾਦ ਰੱਖਣਾ ਕਿ loss of head at the entrance ਤੇ loss of head at the exit, ਠੀਕ ਆ, ਬਿਕੋਜ਼ ਆਫ ਦੀ ਸਡਨ ਐਕਸਪੈਂਸ਼ਨ। ਤੇ ਉਸ ਤੋਂ ਬਾਅਦ ਡਾਰਚੀ-ਵਿਜ਼ਬੈਕ ਇਕੁਏਸ਼ਨ ਤੁਸੀਂ ਯਾਦ ਰੱਖਣੀ ਆ that is ਕਿ ਤੁਹਾਡੀ ਜਿਹੜੀ loss of head due to friction ਆ ਉਹ ਤੁਹਾਡਾ ਕਿਹਦੇ ਬਰਾਬਰ ਆ 4FLV ਸਕੁਅਰ divided by D into 2G। Okay, so right guys, and HF2 ਤੁਹਾਡਾ ਕਿੰਨਾ ਆ ਗਿਆ 4 into 0.1 into 15 into V2 square divided by 0.3 into 2G। So this is equal to 2 into V2 square by 2G and HE ਕਿਹਦੇ ਬਰਾਬਰ ਆ ਗਿਆ 9 V2 square divided by 2G। Okay, ਸੋ ਤੁਸੀਂ ਇਹਨੂੰ ਜਦੋਂ ਇਕੁਏਸ਼ਨ ਦੇ ਵਿੱਚ ਪੁੱਟ ਕਰੋਗੇ ਉੱਪਰ ਵਾਲੀ ਇਕੁਏਸ਼ਨ ਜਿਹੜੀ ਆ ਜਿਹੜੀ ਇਕੁਏਸ਼ਨ ਸੀਗੀ ਤੇ ਤੁਸੀਂ HI HF1 HE HF2 ਇਹਦੀ ਸਾਰਿਆਂ ਦੀ ਵੈਲਿਊ ਤੁਸੀਂ ਫਾਈਂਡ ਆਊਟ ਕਰ ਲਈਆਂ, ਤੁਸੀਂ ਇਸ ਇਕੁਏਸ਼ਨ ਦੇ ਵਿੱਚ ਇਹਨੂੰ ਪੁੱਟ ਕਰ ਦਿਓ। ਸੋ ਉਹ ਤੁਹਾਡਾ ਕਿਹਦੇ ਬਰਾਬਰ ਆ ਜਾਊਗਾ 8 equals to V2 square by 2G plus 8 V2 square divided by 2G plus ਤੁਹਾਡਾ 106.67 V2 square by 2G plus 9 V2 square by 2G plus 2 into V2 square by 2G। ਤੁਸੀਂ V2 square by 2G ਨੂੰ ਤੁਸੀਂ ਕਾਮਨ ਲੈ ਲਓ ਤੇ ਤੁਹਾਡਾ ਜਿਹੜਾ ਟੋਟਲ ਸਮ ਆ ਜਾਊਗਾ that would be equal to 126.67 into V2 square by 2G ਐਂਡ ਤੁਸੀਂ V2 ਦੀ ਵੈਲਿਊ ਤੁਹਾਡੀ ਕਿੰਨੀ ਆ ਜਾਊਗੀ 8 into 8 into 2 into 9.81 divided by 126.67 and that is equal to 1.113 meter per second ਐਂਡ ਤੁਹਾਡਾ ਜਿਹੜਾ ਰੇਟ ਆਫ ਫਲੋ ਆ ਡਿਸਚਾਰਜ ਆ ਕਿਹਦੇ ਬਰਾਬਰ ਆ ਜਾਊਗਾ A2 into V2 ਦੇ ਐਂਡ that is equal to ਏਰੀਆ that is ਪਾਈ ਬਾਈ 4। ਜੇ ਤੁਹਾਡਾ ਰੇਟ ਆਫ ਫਲੋ ਮੰਨ ਲਓ ਕਿ ਏਰੀਆ ਜੇ ਤੁਸੀਂ ਪਾਈ ਆਰ ਸਕੁਅਰ ਲੈਂਦੇ ਹੋ ਫਿਰ ਤੁਹਾਨੂੰ ਡਾਇਆਮੀਟਰ ਨੂੰ ਹਾਫ ਕਰਨਾ ਪਊਗਾ, ਪਰ ਜੇ ਤੁਸੀਂ ਡਾਇਆਮੀਟਰ ਐਸਾ ਚ ਲੈਂਦੇ ਹੋ ਫਿਰ ਤੁਹਾਡਾ ਜਿਹੜਾ ਫਾਰਮੂਲਾ ਹੋਊਗਾ that would be equal to ਪਾਈ ਬਾਈ 4 into D square। ਸੋ ਪਾਈ ਬਾਈ 4 into 0.3 square into 1.113 and that is equal to 0.0787 ਮੀਟਰ ਪਰ ਸੈਕਿੰਡ। ਸੋ ਡਿਸਚਾਰਜ ਕਰਦੇ ਵਕਤ ਬੱਚਿਓ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਕਿ ਸਾਡੀ ਜਿਹੜੀ ਵੈਲੋਸਿਟੀ ਆ ਆਪਾਂ ਕਿਹੜੀ ਲੈ ਰਹੇ ਹਾਂ। ਤੁਸੀਂ ਦੇਖੋਗੇ ਕਿ ਆਊਟਲੈਟ ਤੇ ਜਿਹੜੀ ਸਾਡੀ ਵੈਲੋਸਿਟੀ ਆ ਉਹ V2 ਆ, this is V2, this is not V1 first of all। ਤੁਹਾਡੀ ਜਿਹੜੀ ਡਿਸਚਾਰਜ ਦੀ ਜਿਹੜੀ ਤੁਹਾਡੀ ਵੈਲੋਸਿਟੀ ਹੋਊਗੀ that would be V2, ਠੀਕ ਹੈ ਜੀ। ਐਗਜ਼ਿਟ ਤੇ ਇਟ ਮੀਨਸ ਕਿ ਜੇ ਤੁਸੀਂ ਵੈਲੋਸਿਟੀ V2 ਲੈ ਰਹੇ ਹੋ ਤੁਸੀਂ ਏਰੀਆ ਵੀ ਕਿਹੜਾ ਲਓਗੇ V2 ਦਾ that is equal to 0.3 ਕਿਉਂਕਿ ਡਿਸਚਾਰਜ ਬਰਾਬਰ ਹੁੰਦਾ ਤੁਹਾਡਾ ਏਰੀਆ ਇਨਟੂ
ਵੈਲੋਸਿਟੀ ਦੇ। ਸੋ ਦੈਟ ਇਜ਼ ਮੀਟਰ ਕਿਊਬ ਪਰ ਸੈਕਿੰਡ। ਏਰੀਆ ਜਿਹੜਾ ਤੁਹਾਡਾ ਮੀਟਰ ਸਕੁਆਇਰ ਆ, ਜਿਹੜਾ ਤੁਹਾਡੀ ਵੈਲੋਸਿਟੀ ਆ, ਦੈਟ ਇਜ਼ ਮੀਟਰ ਪਰ ਸੈਕਿੰਡ। ਠੀਕ ਆ। ਤੇ ਏਰੀਆ ਕਿੰਨਾ ਆ ਗਿਆ ਤੁਹਾਡਾ? π/4 × 0.3 ਹੋਲ ਸਕੁਆਇਰ, ਯਾਨੀ ਕਿ πr ਸਕੁਆਇਰ ਕਹਿ ਲਓ, ਜਾਂ ਫਿਰ ਤੁਸੀਂ π/4 × d ਸਕੁਆਇਰ ਕਹਿ ਲਓ। ਦਿਸ ਇਜ਼ ਵਨ ਆਫ ਦ ਸੇਮ ਥਿੰਗ। ਓਕੇ। ਐਂਡ ਉਸ ਤੋਂ ਬਾਅਦ ਤੁਹਾਡੀ ਜਿਹੜੀ ਵੈਲੋਸਿਟੀ ਆ ਉਹ ਤੁਸੀਂ ਫਾਈਂਡ ਆਊਟ ਕਰ ਲਈ, ਕਿੰਨੀ? 1.113। ਐਂਡ ਜਦੋਂ ਤੁਸੀਂ ਮਲਟੀਪਲਾਈ ਕਰੋਗੇ ਤੁਹਾਡਾ ਆਂਸਰ ਕਿੰਨਾ ਆ ਜਾਊਗਾ? 0.07867 ਮੀਟਰ ਕਿਊਬ ਪਰ ਸੈਕਿੰਡ। ਤੇ ਜੇ ਤੁਸੀਂ ਇਹਨੂੰ ਬੱਚਿਓ ਕਨਵਰਟ ਕਰਨਾ ਹੋਵੇ ਲੀਟਰਸ ਪਰ ਸੈਕਿੰਡ ਦੇ ਵਿੱਚ, ਤੁਸੀਂ ਇਹਨੂੰ ਮਲਟੀਪਲਾਈ ਕਰ ਸਕਦੇ ਹੋ ਵਿਦ 1000। ਠੀਕ ਹੈ ਜੀ, ਕਿਉਂਕਿ ਤੁਹਾਡਾ 1 ਮੀਟਰ ਕਿਊਬ ਦੇ ਵਿੱਚ 1000 ਲੀਟਰ ਤੁਹਾਡਾ ਬਰਾਬਰ ਹੁੰਦੇ ਆ। ਓਕੇ। ਸੋ ਜੇ ਤੁਸੀਂ ਈਵਨ ਵੈਲੋਸਿਟੀ ਵੀ ਕੱਢਣੀ ਹੋਵੇ, ਤੁਸੀਂ v1 ਕੱਢਣੀ ਹੋਵੇ, ਤੁਹਾਡੀ v2 ਦੀ ਵੈਲਿਊ ਕਿੰਨੀ ਆਈ ਹੈ? 1.113। ਸੋ ਲੈਟਸ ਸੀ ਸਾਡਾ ਫਾਰਮੂਲਾ ਕੀ ਕਹਿੰਦਾ ਸੀਗਾ ਜਿਹੜੀ ਆਪਾਂ ਵੈਲੋਸਿਟੀ ਫਾਈਂਡ ਆਊਟ ਕੀਤੀ ਸੀਗੀ? ਵੈਲੋਸਿਟੀ ਆਪਾਂ ਨੂੰ ਕਿਹਾ ਸੀਗਾ ਦੈਟ v1 ਜਿਹੜਾ ਵਾ ਦੈਟ ਇਜ਼ ਇਕੁਅਲ ਟੂ 4 ਟਾਈਮਸ v2। ਇਹੀ ਸੀਗਾ। ਸੋ ਤੁਹਾਡੀ ਜੇ v1, ਜੇ ਤੁਹਾਡੀ v2 ਦੀ ਵੈਲਿਊ ਆ ਗਈ 1.113, therefore v1 is equal to 4 into 1.113। ਓਕੇ। ਸੋ therefore ਇਹਨੂੰ ਮਲਟੀਪਲਾਈ ਕਰ ਦਿਓ, ਤੁਹਾਡਾ v1 ਕਿੰਨਾ ਆ ਜਾਊਗਾ? ਦੈਟ ਇਜ਼ ਇਕੁਅਲ ਟੂ 1.113 into 4.45 ਮੀਟਰ ਪਰ ਸੈਕਿੰਡ। ਠੀਕ ਹੈ ਜੀ। ਸੋ ਤੁਸੀਂ v1 ਤੇ v2 ਦੋਵਾਂ ਦੀ ਜਿਹੜੀ ਵੈਲੋਸਿਟੀ ਹੈ ਉਹ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ। ਰਾਈਟ ਬੱਚਿਓ? ਓਕੇ ਜੀ। ਸੋ ਦਿਸ ਇਜ਼ ਆਲ ਅਬਾਊਟ ਯੋਰ ਲੈਕਚਰ ਟੂਡੇ ਗਾਇਸ। ਅੱਜ ਦਾ ਲੈਕਚਰ ਸਾਡਾ ਇੱਥੇ ਹੀ ਖਤਮ ਹੁੰਦਾ। ਐਂਡ ਆਈ ਹੋਪ ਦੈਟ ਕਿ ਤੁਸੀਂ ਸਮਝ ਗਏ ਹੋਵੋਗੇ। ਹਾਂਜੀ ਬੱਚਿਓ, ਇਫ ਦੇਰ ਇਜ਼ ਐਨੀ ਡਾਊਟ, ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਪੁੱਛਣਾ ਹੋਵੇ ਨਿਊਮੈਰੀਕਲ ਦੇ ਰਿਗਾਰਡਿੰਗ, ਤੁਸੀਂ ਪੁੱਛ ਸਕਦੇ ਹੋ ਮੈਨੂੰ। ਵੀ ਸਟਿਲ ਹੈਵ 2 minutes। ਸੋ ਇਹ ਤੁਹਾਡੀ ਸਟੇਟਮੈਂਟ ਆ, ਇਹਨੂੰ ਨੋਟ ਕਰ ਲਓ। ਤੇ ਜੇ ਤੁਸੀਂ ਇਹਦਾ ਸੋਲਿਊਸ਼ਨ ਨੋਟ ਕਰਨਾ, ਤੁਸੀਂ ਸੋਲਿਊਸ਼ਨ ਵੀ ਨੋਟ ਕਰ ਸਕਦੇ ਹੋ। ਐਂਡ ਇੱਕ ਵਾਰ ਘਰੇ ਬਹਿ ਕੇ ਇਹਨੂੰ ਪੜ੍ਹੋ ਤੇ ਫਿਰ ਤੁਹਾਨੂੰ ਕਲੀਅਰ ਹੋ ਜਾਊਗਾ ਇਹ ਕਿ ਇਹਨਾਂ ਨੇ ਕੀ ਕਿਹਾ ਸਾਨੂੰ।